हाँ जी दोस्तों सारों सत श्री अकाल जी। हाँ असी स्पेन के गुरद्वारा साहब आ संता कोलोमा के उत्थे आए हैं, बाकी गुरद्वारा साहब जाके दर्शन करते हैं, नाल तुम दिखाने गुरद्वारा साहब उदा एंट्री गेट है, तो इधरों गलियां देख लो तो इधर देख लो ठीक है जी। तो जिहड़ा संता कोलोमा का मेन चौंक है उसको लागे आते 15-20 मिनट जी ठीक है जी। इधर आप असी आ हम रूम छड़ रहे चैकआउट करते पे हाँ। ये बई हम सानू दसो गए चैकआउट बारे ओके। ये बई कहना तुम हम जा सकते ओके देन गो। हाँ अस हम चले हाँ हम सा जी हैगी एयर जा रहे हैं तो वो करवाएंगे तो एक सारी भाई ने टिकट करवाई सी तो हम इधर ड्रॉप करके खा पिया के तोरेंगे बाकी सारा गल्लबात करते हैं। ढीड साहब सानू पिक कर आ गए थे तो हूँ असं चलने अपना ढीड साहब कितने चले आप असं पहले टेस्ट करवाने क्योंकि असं बाई एयर पुर्तगाल जा रहे हैं, जे बाय बस जाते तो शायद ना करवाने पैंदे जिन्हें इन्नी हेल्प कर रहे इन्नी दूर आ देखो जी जा रहे मौसम पूरा चिल हो ਵਧੀਆ ਮੌਸਮ ਬਣਿਆ ਪਿਆ ਇੱਥੇ ਹੁਣ ਆਪਾਂ ਨੂੰ ਡੀਡ ਸਾਹਿਬ ਕਿੰਨਾ ਟਾਈਮ ਲੱਗੂਗਾ ਟੈਸਟਾਂ ਤੇ ਇੱਥੇ ਲੱਗਣੇ ਤਾਂ 10-15 ਮਿੰਟ ਲੱਗਣ ਟੈਸਟਾਂ ਨੂੰ ਅੱਛਾ ਜੀ ਘੰਟੇ ਦੀ ਰਿਪੋਰਟ ਆ ਜਾਂਦੀ ਆ ਅੱਛਾ ਬਾਅਦ ਚ ਉਹਨਾਂ ਨੇ ਈਮੇਲ ਕਰਵਾ ਦਿੰਦੇ ਠੀਕ ਆ ਜੀ ਠੀਕ ਆ ਤੇ ਉਹ ਆਪਣਾ ਹੋ ਜਾਊਗਾ ਜੀ ਉਹ ਭਾਈ ਸਾਹਿਬ ਨੂੰ ਆਪਾਂ ਕਹਿਤਾ ਉੱਥੇ ਉਹ ਕਰੀ ਜਾਂਦੇ ਨੇ जेल भी ठीक है भरा पर इना क वधिया इत्थे रहन सहन खान पीन वैदर इना क चंगा वैदर वधिया ਢੀਡਾ ਸਾਹਿਬ ਨੇ ਸਾਨੂੰ ਪਰਸੋਂ ਹੀ ਪੂਰਾ ਆਪਣੀ ਗੱਡੀ 'ਚ ਘੁਮਾਇਆ ਸੀਗਾ, ਅੱਜ ਫਿਰ ਵੀਰ ਮੇਰਾ ਆਪਾਂ ਨੂੰ ਛੱਡਣ ਚੱਲੇ ਆ, ਸਾਰੀਆਂ ਸਾਡੇ ਕੋਲ ਟੈਸਟ ਟੁਸਟ ਕਰਵਾ ਰਿਹਾ। ਕੋਈ ਗੱਲ ਨਹੀਂ ਭਰਾ ਮੇਰੇ ਇੰਡੀਆ ਆਇਓ ਪੂਰਾ ਇੰਜੋਏ ਕਰਾਂਗੇ ਅਤੇ ਸ਼ਾਇਦ ਬਰਾੜ ਸਾਹਿਬ ਤੁਹਾਨੂੰ ਪੱਕਾ ਹੀ ਮਿਲਣਗੇ, ਮੇਰੇ 50-50 ਚਾਂਸ ਆ, ਬਾਕੀ ਦੇਖਦੇ ਆ ਉੱਥੋਂ ਦਾ ਐਕਸਪੀਰੀਅੰਸ ਕੀ ਹੁੰਦਾ। ਆਪਣਾ ਪਾਵਰ ਬੈਂਕ ਸੀਗਾ ਆ ਰਹੀ ਆ ਲਓ ਆਪਣਾ ਗੁਸ਼ਨ ਬਾਈ ਇਹਨੂੰ ਬੈਗ 'ਚ ਪਾ ਲਓ ਯਾਰ ਕੱਲ੍ਹ ਆਪਾਂ ਪਰਸੋਂ ਭੁੱਲ ਗਏ ਸੀ ਨਾ ਪਾਵਰ ਬੈਂਕ ਨੰਗਰ ਦੇ ਦਿੰਦੇ ਕਿ ਨਹੀਂ।
ਨਹੀਂ ਉਹ ਤਾਂ ਹੈਂਡ ਬੈਗ ਚ ਭੁੱਲ ਜਾ ਸਕਦੇ ਨਾ ਨਹੀਂ ਨਹੀਂ ਇਹ ਦੂਜੀ ਨਾਰਮਲ ਚ ਹਾਂਜੀ ਬੈਟਰੀ ਨੂੰ ਤਾਂ ਨਹੀਂ ਕੁਝ ਵੀ ਕਹਿੰਦੇ ਹੋਣੇ ਠੀਕ ਆ ਜੀ ਬੜੇ ਬੈਗ ਚ ਪਾ ਦਿਓ ਮੈਂ ਟਾਈਮ ਹੈਗਾ ਤੁਹਾਡੇ ਕੋਲ ਹਾਂਜੀ ਹਾਂਜੀ ਉਹ ਚ ਪਾ ਲਾਂਗੇ ਪਰ ਮੇਰੇ ਹਿਸਾਬ ਨਾਲ ਕਹਿੰਦੇ ਨਹੀਂ ਹੋਣੇ ਕਿਉਂਕਿ ਚਾਰਜਰ ਵਗੈਰਾ ਜਾਂਦੇ ਹੀ ਆ ਸਾਰਾ ਕੁਝ ਕੋਲੇ ਲੈ ਕੇ ਜਾਂਦੇ ਕੰਪਿਊਟਰ ਜਾਂਦੇ ਨੇ ਬੈਟਰੀਆਂ ਸਾਰਾ ਕੁਝ ਕੋਲੇ ਜਾਂਦੇ ਨਹੀਂ ਉਹ ਸਾਈਕਲ ਅਸੀਂ ਪੁੱਛਦੇ ਨਾ ਜਿਹੜੇ ਇਲੈਕਟ੍ਰੋਨਿਕ ਸਾਈਕਲ ਆ ਨਿੱਕੇ ਨਿੱਕੇ ਟਾਇਰਾਂ ਵਾਲੇ ਨਹੀਂ ਉਹ ਨਹੀਂ ਅੱਛਾ ਉਹ ਲੱਗ ਚੀਜ਼ ਉਹ ਨਹੀਂ ਜਾਂਦਾ ਉਹ ਤਾਂ ਵੈਸੇ ਨਹੀਂ ਜਾਣ ਦਿੰਦਾ ਇਨਕਮ ਆ ਰਾਤ ਅਸੀਂ ਇੱਥੇ ਇੰਜੋਏ ਕਰਕੇ ਗਏ ਸੀ ਇੱਧਰ ਆਏ ਜੀ ਹਾਂ ਇੰਨਾ ਚ ਥੱਲੇ ਬੈਠੇ ਨਹਿਰ ਤੇ ਨਹਿਰ ਤੇ ਹਾਂਜੀ ਆ ਤੁਸੀਂ ਮਾਕਿਨਸ ਤੇ ਇੱਧਰ ਨਹੀਂ ਆਏ ਸੈਂਟਰ ਕਮਰਸ਼ੀਅਲ ਨਹੀਂ ਨਹੀਂ ਉੱਧਰ ਆਏ ਸੀ ਅਸੀਂ ਜਿਹੜਾ ਉਹ ਕਹਿੰਦੇ ਸੀ ਨਾ ਆਪਣੇ ਏਰੀਆ ਦੂਸਰਾ ਥੋੜਾ ਜਿਹਾ ਚੱਲ ਰਹੀ ਹੈ ਕੰਮ ਤੇ ਚੱਲ ਅੱਛਾ ਠੀਕ ਹੈ ਸਗਰਾ ਦਾ ਕੰਮ ਹੀ ਹੈ ਇੱਕ ਜਿੱਥੇ ਬਈ ਪਹਿਲਾਂ ਜੱਸਾ ਕੰਮ ਕਰਦਾ ਰਿਹਾ ਠੀਕ ਉੱਧਰ ਆਪਣੇ ਸਰਬਾ ਬਈ ਵੀ ਕੰਮ ਕਰਦਾ ਰਿਹਾ ਹਾਂ ਅੱਛਾ ਸੁਣਾ ਦੇ ਵਿੱਚ ਅਪਲਾਈ ਹੀ ਦੇ ਰਿਹਾ ਹਾਂ ਉੱਧਰ ਗਏ ਸੀਗੇ ਤਾਂ ਨਾ ਹਲੇ ਹੌਲੀ ਯਾਦ ਹੋ ਰਿਹਾ ਬੀਜ ਦੇ ਲੱਗ ਛੱਗੇ ਹਾਂਜੀ ਰੋਪੜ ਤੋਂ ਸੀਗਾ ਉਹ ਵੀ ਰੌਣਕੀ ਸੀ ਵਿਚਾਰਾ ਬਹੁਤ ਘੁਮਾਇਆ ਉਹਨੇ ਸਾਨੂੰ ਤੇ ਕਾਫੀ ਗੱਲਾਂ ਦੱਸਿਆ ਨਾ ਉਹਨੂੰ ਬਾਈ ਨੂੰ ਹੋ ਗਏ 13 ਸਾਲ ਉਹ ਬਾਈ ਜੀ ਦਾ ਨਾਂ ਸੀਗਾ ਜੁਝਾਰ ਸਿੰਘ ਰੋਪੜ ਤੋਂ ਸੀ ਆ ਹੁਣ ਅਸੀਂ ਫਿਰ ਪੰਪ ਤੇ ਆ ਗਏ ਜੀ ਕੀਰਤਨ ਸਾਹਿਬ ਦੇ ਪੰਪ ਗੱਡੀ ਕਰਾਉਣਗੇ ਦੇਖੋ ਕਿੰਨੇ ਸੋਹਣੇ ਇੱਥੇ ਪੰਪ ਬਣੇ ਹੋਏ ਆ ਇਹ ਆਪ ਹੀ ਕਰਨਾ ਪੈਣਾ ਇੱਥੇ ਮੈਨੂੰ ਲੱਗਦਾ ਇੱਥੇ ਹੈ ਨਾ ਜੀ ਸਾਰੇ ਆਪਣੇ ਹੁੰਦੇ ਹਾਂਜੀ ਤੁਹਾਨੂੰ ਦਿਖਾਉਣੇ ਆ ਕਿੱਦਾਂ ਫੀਲਿੰਗ ਕਰਦੇ ਆ ਪਹਿਲਾਂ ਕਾਰ ਸਵੇਰ ਤਰਕਣਾ ਪੈਣਾ ਅੰਦਰ ਜੀ ਆ ਦੇਖੋ ਅਸੀਂ ਇਹਨਾਂ ਨਾਲ ਅੰਦਰ ਜਾਵਾਂਗੇ ਕਾਰ ਸਵੈਪ ਕਰਨ ਅਤੇ ਉਸ ਤੋਂ ਬਾਅਦ ਆ ਕੇ ਇੱਥੇ ਉੱਦਾਂ ਹੀ ਫਿਲ ਕਰਾਉਣਾ ਪਊਗਾ ਆ ਇੱਥੇ ਦੇ ਰੇਟ ਲੱਗੇ ਹੋਏ ਆ ਜੋ ਵੀ ਗੈਸ ਡੀਜ਼ਲ ਪੈਟਰੋਲ ਆ ਇੱਥੋਂ ਦੇ ਪ੍ਰਾਈਜ਼ ਆ ਨਾਲ ਹੀ ਸਟੋਰ ਬਣਾਇਆ ਹੋਇਆ ਨਿੱਕਾ ਜਿਹਾ ਗਰੋਸਰੀ ਸਟੋਰ ਤੁਸੀਂ ਆਪਣਾ ਕੋਈ ਸਮਾਨ ਖਾਣ ਪੀਣ ਦਾ ਪਰਚੇਜ ਕਰ ਸਕਦੇ ਹੋ ਇੱਥੇ ਪੰਪ 'ਤੇ ਲਗਭਗ ਲਗਭਗ ਹਰੇਕ ਪੰਪ ਦੇ ਨਾਲ ਇੱਥੇ ਇੱਦਾਂ ਬੈਠਣ ਨੂੰ ਜਗ੍ਹਾ ਆਪਦਾ ਇੰਜੋਏ ਕਰਨ ਵਾਸਤੇ ਖਾਣ ਪੀਣ ਵਾਸਤੇ ਆਹ ਲੱਗੇ ਹੋਏ ਲੇਸ ਕਰਕਰੇ ਪਏ ਆ ਜੀ ਆ ਇੱਧਰ ਆਪਣੇ ਗੱਡੀਆਂ ਲੈ ਕੇ ਉਹ ਦੂਸਰੇ ਮੋਬਾਇਲ ਜਾਂ ਕੁਛ ਉਹ ਵੀ ਅਸੈਸਰੀ ਉਹ ਪਈ ਹੋਈ ਆ ਆਹ ਖਾਣ ਪੀਣ ਨੂੰ ਪਏ ਹੋਏ ਆ ਠੰਡੇ ਪਏ ਆ ਬੀਰਾਂ ਪਈਆਂ ਦੁੱਧ ਪਿਆ ਡਰਿੰਕਸ ਪਈਆਂ ਪਾਣੀ ਦੀਆਂ ਬੋਤਲਾਂ ਪਈਆਂ ਆਹ ਡੀਪ ਦੂਜੇ ਫ੍ਰੀਜ਼ ਕੀਤੇ ਹੋਏ ਪੀਜ਼ੇ ਪਏ ਵੈਜ ਨੋਨ ਵੈਜ ਕੌਫੀ ਸਟਾਰਬਕਸ ਦੀ ਪਈ ਆ ਆਹ ਕਾਊਂਟਰ ਆ ਇੱਥੇ ਜਾ ਕੇ ਆਪਣੇ ਦੱਸਣਾ ਇੱਥੋਂ ਕਾਰਡ ਸਵੈਪ ਕਰਨਾ ਅਤੇ ਤੇਲ ਆਪਣੇ ਆਪ ਆਪ ਹੀ ਫਿਲ ਕਰਨਾ ਆਹ ਦੇਖੋ ਬਈ ਹੁਣ ਕਾਰਡ ਸਵੈਪ ਹੋ ਗਿਆ ਇੱਥੇ ਦੇਖੋ ਉੱਥੇ ਬੋਤਲਾਂ ਵੀ ਪਈਆਂ ਦਾਰੂ ਇੱਥੇ ਪੰਪ ਦੇ ਦਾਰੂ ਵੀ ਮਿਲਦੀ ਹੈ ਮਹਿੰਗੀ ਮਹਿੰਗੀ ਸਾਰੀਆਂ ਚੀਜ਼ਾਂ ਆਹ ਬੱਚਾ ਅਤੇ ਚੋਕਲੇਟ ਕੈਂਡੀਜ਼ ਸਾਰਾ ਲਗਭਗ ਸਮਾਨ ਪਿਆ ਜੀ ਇੱਥੇ ਆਪਣੇ ਵੀ ਲਗਭਗ ਹੌਲੀ ਹੌਲੀ ਸਟਾਰਟ ਹੋ ਰਿਹਾ ਵੱਡੇ ਸ਼ਹਿਰਾਂ 'ਚ ਤਾਂ ਚੱਲ ਰਿਹਾ ਆਹ ਟੌਫੀਆਂ ਕੈਂਡੀਜ਼ ਪਈਆਂ ਇੱਥੋਂ ਦੀਆਂ ਬਹੁਤ ਸਵਾਦ ਅਸੀਂ ਕੱਲ੍ਹ ਖਾਧੀਆਂ ਵੀ ਸੀਗੀਆਂ ਅਤੇ ਆਹ ਬ੍ਰੈਡਸ ਪਏ ਆ ਨਟਸ ਪਏ ਆ ਚੋਕਲੇਟ ਪਏ ਆ ਆਈਸਕ੍ਰੀਮ ਪਈਆਂ ਜੀ ਕਿਟ ਕੈਟ ਸਾਰੀਆਂ ਚੀਜ਼ਾਂ ਦੇਖ ਲਓ ਤੁਸੀਂ ਅਤੇ ਬਾਕੀ ਆਪਾਂ ਨੂੰ ਆਉਂਦੇ ਹਾਂ ਵੀ ਬਾਈ ਕਿੱਦਾਂ ਆਹ ਗੇਟ ਆ ਜਿਹੜੇ ਹੈਗੇ ਇੱਥੋਂ ਦੇ ਸੈਂਸਰ ਵਾਈਜ਼ ਆ ਜਦੋਂ ਆਪਾਂ ਨੇੜੇ ਜਾਵਾਂਗੇ ਆਪਣੇ ਆਪ ਹੀ ਓਪਨ ਹੋ ਜਾਂਦੇ ਆ ਆ ਦੇਖੋ ਇਹ ਬਾਈ ਢੀਂਡ ਸਾਹਿਬ ਦੀ ਗੱਡੀ ਆ ਇਹ ਇੱਥੋਂ ਦਾ ਲੋਕਲ ਬ੍ਰਾਂਡ ਆ ਗੱਡੀ ਦਾ ਆਹ ਮਾਡਲ ਆ ਗੱਡੀ ਦਾ ਨੰਬਰ ਆ ਬਹੁਤ ਹੈਲਪ ਕਰ ਰਹੇ ਸਾਡੀ ਢੀਂਡ ਸਾਹਿਬ ਸਾਡੀ ਬਰਾੜ ਸਾਹਿਬ ਅੰਦਰ ਬੈਠੇ ਹੋਏ ਆ ਬਾਈ ਆ ਗਿਆ ਢੀਂਡ ਸਾਹਿਬ ਦੇਖਦੇ ਹਾਂ ਕਿੱਦਾਂ ਫਾਈਲ ਕਰਦੇ ਫੀਲਿੰਗ ਅੱਜ ਨਾ ਥੋੜ੍ਹਾ ਜਿਹਾ ਮੇਰਾ ਗਲਾ ਖਰਾਬ ਹੋ ਗਿਆ ਨਿਕਲ ਜਾਂਦਾ ਉਹਨਾਂ ਨੇ ਕੀ ਖੁਸ਼ਕੀ ਜਿਹੀ ਹੋਈ ਪਈ ਆ ਅਤੇ ਇੱਦਾਂ ਕਰਨਾ ਬਾਈ ਨੇ ਇੱਦਾਂ ਚੱਕ ਕੇ ਫਿਲ ਕਰ ਲੈਣਾ ਦੇਖੋ ਸਭ ਦਾ ਇਹੀ ਆ ਸੇਮ ਗੱਡੀ ਬਾਈ ਨਾਲ ਦੀ ਆ ਇੱਧਰ ਮੈਡਮ ਕੋਲ ਅਤੇ ਇੱਧਰ ਸਾਡੇ ਕੋਲ ਵੀ